इस खबर से गलबात करने के लिए मेरे नाल दिल्ली पोस्ट के एडिटर इन चीफ जगदीप सिंह संधू जुड़े हुए ने। जगदीप जी, कर्नाटक दे विच नवी सरकार का सहुं चुक समागम चल रहा है, सिद्धरमैया ने मुख्यमंत्री दे वजों सहुं चुक ली है, सो की लगता है कर्नाटक दे विच वड्डा बहुमत दे नाल जित के वड्डी जित हासिल करके कांग्रेस की एक वड्डी जित हुई है? पहला तो फर्स्ट रिएक्शन चाहवांगे थोड़ा। जी मनप्रीत, कांग्रेस की जीतें हुई है, लेकिन इस जीत के मायने बहुत ज्यादा ने। और दरअसल जो तस्वीर अभी देख रहे हैं, उसे जो लीडर पहुंचे हैं, वो एक तस्वीर है 2024 जड़िया विरोधी पार्टियां ने बीजेपी दी, वो किवें प्रधानमंत्री नरेंद्र मोदी का मुकाबला कर लगी है। अब जे नौ वे लीडर जोड़े ने, नौ वर्डिया पार्टिया के, वो इस वे स्टेज से मौजूद ने। इन महबूबा मुफ्ती जे पीडीपी के, उन्होंने न्योता दिता गया, पहुंचे ने। इस तो अलावा बिहार के मुख्यमंत्री जनता दल यूनाइटेड को रिप्रजेंट कर रहे नीतीश कुमार उसे मौजूद ने, तेजस्वी यादव जे डिप्टी सीएम ने वो मौजूद ने, डी राजा और सीताराम जैतरी जे लैफ्ट के वे लीडर ने, वो दोनों भी स्टेज से मौजूद ने। इस तो अलावा तमिलनाडु के जे मुख्यमंत्री एम के स्टालिन जे है वो भी उसे पहुंचे हुए हैं। शरद पवार जे है एनसीपी तो वो रिप्रजेंट कर रहे। इस तो अलावा फारूक अब्दुल्ला जे नैशनल कॉन्फ्रेंस, कमल हसन, मकाल निधि मयम, शरद पवार एनसीपी रिप्रजेंट कर रहे हैं। सो एक वड्डी तस्वीर देखने को मिल रही है कि जिहड़ा समुचा जिहड़ा विरोधी ढेर है उसे पहुंचा हुआ। हालांकि जिहड़े पूर्ण जिहड़ी है वो यूनिटी नहीं कह सकते, क्योंकि पांच पार्टियां अजिहियां सी जिन्हां नूं इनवाइट नहीं किया गया इस सोचो समागम से। हालांकि ममता बैनर्जी जिहड़े है वेस्ट बंगाल के मुख्यमंत्री, उन्होंने इनवाइट किया गया सी, लेकिन उन्होंने कहा कि मैं मेरे पहला के जिहड़े प्रोग्राम है मैं उन्होंने इस प्रूफ हाँ, इसलिए उन्होंने अपनी जगह जिहड़े डिप्टी लीडर ने लोकसभा विच उन्हां दी पार्टी दे, उन्होंने इस सहुं चुक समागम भेजा है। सो जिहड़े जिन्हां पार्टीज नूं नहीं बुलाया गया उस विच मैं दसदा कि बीजेपी खैर उत्थे मौजूद नहीं होएगी, वो विरोधी पार्टी है उत्थे। इस तों इलावा आम आदमी पार्टी के अरविंद केजरीवाल नूं न्योता नहीं दिता गया, उड़ीसा के मुख्यमंत्री नवीन पटनायक जिहड़े है उन्होंने नहीं न्योता दिता गया। तेलंगाना के जिहड़े सीएम ने के चंद्रशेखर राव, जिहड़े आप देखते रहने कि वो एक विरोधी पार्टियों एक स्टेज से लिया की कोशिश करते हैं, और लेकिन उन्होंने नजदीकियां जड़िया ने आम आदमी पार्टी के नाल है उन्होंने न्योता नहीं दिता गया। इस तो अलावा जे जगनमोहन रेड्डी है वाई एस आर कांग्रेस, उन्होंने भी इसका न्योता जोड़ा नहीं दिता गया, और जे केरल के सीएम है पी विजय जे है उन्होंने भी न्योता नहीं मिले। तो जे पांच वे नेता ने क्यों उन्होंने न्योता नहीं मिले, क्योंकि स्टेट्स में कांग्रेस पार्टी का मुकाबला है, सो इस करके इन पार्टियों न्योता नहीं मिले। सो देखने वाली और सोचने वाली गल है कि 2024 अगर प्रधानमंत्री नरेंद्र मोदी का मुकाबला विपक्ष कह रहा, विरोधी पार्टियां कह रही कि एकजुट होकर लड़ेंगे, उसको एक अंदाजा मिलता है कि जो पांच बड़ी पार्टियां जो कह सकते हैं वो उन्होंने न्योता नहीं दिता गया। समाजवादी पार्टी यूपी के चंगी एक होल्ड है, उन्होंने भी कोई जे अखिलेश यादव उन्होंने हालांकि बुलाया गया से, लेकिन उन्होंने कहा कि मैं भी अपनी पार्टी के प्रोग्राम से मसरूफ हाँ तो मैं भी अटेंड नहीं कर पावगा। हूँ देखने वाली गल होएगी कि एक साल तो घट समा रह गया इलेक्शन, और देखने वाली गल होएगी कि किवें विरोधी पार्टियां एक प्लेटफॉर्म से आके जड़िया ने प्रधानमंत्री नरेंद्र मोदी का मुकाबला करन दी एक जी कवायद इस पर शुरू की गई है। लेकिन असी देखा कि हाल फिलहाल के जे नीतीश कुमार ने वो लगातार बहुत सारे नेतावान मिल रहे हैं, क्योंकि बहुत सारे नेता जे तीजा धिर बना की गल कर रहे हैं, और ये चाहते हैं कि कांग्रेस तो भी उन्नी दूरी रखी जाए जितनी बीजेपी तो रखी जाएगी। लेकिन जे नीतीश कुमार है उन्हों की कोशिश है कि जिन्या भी बीजेपी के विरोधी पार्टियां ने उन्होंने सारे एक मंच से लिया जाए, और अज कि ना कि सक्सैसफुल भी हुए, क्योंकि नौ वे नेता जे अं देखते रहे हैं कि जी यूपीए की गल करिए उस वे ये उस शामिल होंगे सी वो सब नेता पहुंचे ने, और अगला एक साल जोड़ा है विरोधी पार्टियां एक जरा कहते कि फुटहोल्ड कांग्रेस को भी मिले, क्योंकि कांग्रेस को कुछ महीने पहला तक बहुत बड़िया पार्टियां जीडिया ने तरजीह नहीं दे रही थी, लेकिन कर्नाटक जिस तरह कांग्रेस की जोरदार वापसी हुई है उसका फायदा कांग्रेस को भी मिलेगा, और जी विरोधी पार्टियां ने शायद वो कांग्रेस को जी है स्पेस जी मांग रहे थे वो देने तैयार नहीं, क्योंकि कांग्रेस कोई वही स्टेज नहीं थी। हालांकि वो राजस्थान च मौजूद ने, उसे इलेक्शन है इस साल के अंत में, और हिमाचल जी है हिमाचल में सरदार है जो छत्तीसगढ़ है। तो देखने वाली गल होगी कर्नाटक जो है साउथ का एक थमक मनिया जा सकता है, बैंगलोर जी है एक बहुत वही एक सिटी मनी जाती है जी इंडियन इकोनमी के बड़ा योगदान दी है। सो की कांग्रेस इतों वापसी करेगी, और एक नवा नारा दिता जा रहा है कि बीजेपी मुक्त भारत, क्योंकि पहला
कांग्रेस मुक्त भारत की गल की जा रही थी, हुण विरोधी पार्टी है जी। जगदीप जी, जिस हिसाब के नाल जिहड़े गैसट आए हुए ने, मेहमान आए हुए ने अज इस सहुं चुक समागम दे विच, तुहानूं नहीं लगता कि कांग्रेस किते एकजुटता दिखाउण दी कोशिश कर रही है? ਅਸੀਂ ਜਿਵੇਂ ਮੈਂ ਦੱਸਿਆ ਕਿ ਕਾਂਗਰਸ ਦੀ ਇਕਜੁੱਟਤਾ ਤੋਂ ਜਿਹੜਾ ਇੱਕ ਇੱਥੋਂ ਮੈਸੇਜ ਜਾ ਰਿਹਾ ਹੈ ਕਿ ਵਿਰੋਧੀ ਪਾਰਟੀਆਂ ਜਿਹੜੀਆਂ ਸਾਰੀਆਂ ਇੱਕ ਪਲੇਟਫਾਰਮ ਤੇ ਇਕੱਠੀਆਂ ਹੋ ਰਹੀਆਂ ਨੇ 2024 ਨੂੰ। ਲੇਕਿਨ ਮੈਂ ਦੱਸਿਆ ਕਿ 5 ਵੱਡੀਆਂ ਪਾਰਟੀਆਂ ਜਿਹੜੀਆਂ ਨੇ ਉਹ ਇਸ ਵਿੱਚ ਸ਼ਾਮਿਲ ਨਹੀਂ ਹੈ। ਸੋ ਇਸ ਸੂਰਤ ਹਾਲ ਵਿੱਚ ਕਿਵੇਂ ਮੁਕਾਬਲਾ ਹੋਏਗਾ? ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਜਿਹੜੀ ਇੱਕ ਕਰਿਜ਼ਮਾ ਜਿਹੜਾ ਕਹਿੰਦੇ ਆ ਕਿ ਜਿਹੜੀ ਜਨਰਲ ਇਲੈਕਸ਼ਨ 'ਚ ਦੇਖਣ ਨੂੰ ਮਿਲੇਗਾ, ਉਸ ਦਾ ਮੁਕਾਬਲਾ ਕਰਨ ਲਈ ਸ਼ਾਇਦ ਪੂਰੇ ਵਿਰੋਧੀ ਧਿਰ ਨੂੰ ਇੱਕ ਪਲੇਟਫਾਰਮ ਫਿਲਹਾਲ ਉਹ ਦੇਖ ਨਹੀਂ ਰਿਹਾ। ਲੇਕਿਨ ਨਿਤੀਸ਼ ਕੁਮਾਰ ਨੂੰ ਬਹੁਤ ਵੱਡਾ ਇਹਦਾ ਜਿਹੜਾ ਕ੍ਰੈਡਿਟ ਜਾਂਦਾ ਹੈ ਕਿ ਜਿਹੜੀਆਂ ਪਾਰਟੀਆਂ ਕੁਛ ਮਹੀਨੇ ਪਹਿਲਾਂ ਕਾਂਗਰਸ ਤੋਂ ਜਿਹੜੀਆਂ ਬਰਾਬਰ ਦੂਰੀ ਰੱਖ ਰਹੀਆਂ ਸੀ ਬੀਜੇਪੀ ਤਰ੍ਹਾਂ, ਉਹ ਹੁਣ ਇੱਕ ਪਲੇਟਫਾਰਮ ਤੇ ਆਉਣੀਆਂ ਸ਼ੁਰੂ ਹੋਈਆਂ। ਹਾਲਾਂਕਿ ਇੱਕ ਆਗਾਜ਼ ਹੈ ਜਿਹੜੀ ਵਿਪਕਸ਼ ਤੇ ਯੂਨਿਟੀ ਦਾ, ਲੇਕਿਨ ਆਉਣ ਵਾਲੇ ਮਹੀਨਿਆਂ 'ਚ ਨਿਤੀਸ਼ ਕੁਮਾਰ ਕਿਵੇਂ ਦੇਸ਼ ਘੁੰਮ ਕੇ ਬਾਕੀ ਜਿਹੜੇ ਉਹਨਾਂ ਦੇ ਵਿਰੋਧੀ ਨੇ ਕਾਂਗਰਸ ਔਰ ਬੀਜੇਪੀ ਦੇ, ਉਹਨਾਂ ਨੂੰ ਇਕਜੁੱਟ ਕਰਨਗੇ, ਉਹ ਦੇਖਣ ਵਾਲੀ ਗੱਲ ਹੋਏਗੀ ਜੀ। ਜਗਦੀਪ ਜੀ, ਇੱਕ ਹੋਰ ਗੱਲ, ਜਿਵੇਂ ਕਿ ਆਮ ਆਦਮੀ ਪਾਰਟੀ ਜਿਹੜੀ ਹਰ ਵਾਰ ਬੀਜੇਪੀ ਵਰਸਿਸ ਪਾਰਟੀਜ਼ ਦੇ ਨਾਲ ਖੜੀ ਹੁੰਦੀ ਹੋਈ ਦਿਖਾਈ ਦਿੰਦੀ ਹੈ, ਉਹ ਅੱਜ ਮੌਜੂਦ ਨਹੀਂ ਹੈ। ਆਮ ਆਦਮੀ ਪਾਰਟੀ ਨੂੰ ਨਿਯੋਤਾ ਨਹੀਂ ਦਿੱਤਾ ਗਿਆ, ਕਿਉਂਕਿ ਜਿੱਥੇ ਜਿੱਥੇ ਕਾਂਗਰਸ ਦਾ ਜਿਸ ਵੀ ਸਟੇਟ ਦੇ ਵਿੱਚ ਡਾਇਰੈਕਟ ਕਿਸੇ ਨਾਲ ਟੱਕਰ ਹੈ, ਜੇ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ 'ਚ ਕਾਂਗਰਸ ਨੂੰ ਸੱਤਾ ਤੋਂ ਬਾਹਰ ਕੀਤਾ ਸੀ ਆਮ ਆਦਮੀ ਪਾਰਟੀ ਨੇ, ਗੁਜਰਾਤ ਦੀ ਗੱਲ ਕਰੀਏ ਤੇ ਗੁਜਰਾਤ ਦੇ ਵਿੱਚ ਵੀ ਆਮ ਆਦਮੀ ਪਾਰਟੀ ਨੇ ਸਾਰੀਆਂ ਸੀਟਾਂ ਤੇ ਜਿਹੜਾ ਆਪਣੇ ਉਮੀਦਵਾਰ ਉਤਾਰੇ ਸੀ, ਔਰ ਉਸਦਾ ਸਿੱਧਾ ਸਿੱਧਾ ਡੈਮੇਜ ਜਿਹੜਾ ਹੈ ਉਹ ਕਾਂਗਰਸ ਨੂੰ ਹੋਇਆ ਸੀ, ਕਿਉਂਕਿ ਇੱਕ ਪਰਸੈਪਸ਼ਨ ਬਣਾਈ ਗਈ ਸੀ ਕਿ ਉੱਥੇ ਲੜਾਈ ਬੀਜੇਪੀ ਔਰ ਆਮ ਆਦਮੀ ਪਾਰਟੀ ਦੀ, ਜਿਸਦਾ ਨੁਕਸਾਨ ਕਾਂਗਰਸ ਨੂੰ ਕਾਫ਼ੀ ਜ਼ਿਆਦਾ ਹੋਇਆ ਸੀ। ਸੋ ਕਾਂਗਰਸ ਦੀ ਜਿਹੜੀ ਕੋਸ਼ਿਸ਼ ਹੈ, ਮਲਿਕਾਰਜਨ ਖੜਗੇ ਨੇ ਸਿੱਧਾ ਸਿੱਧਾ ਜਿਹੜਾ ਇੱਕ ਸਾਫ਼ ਸੰਕੇਤ ਦਿੱਤਾ ਕਿ ਜਿਹੜੀਆਂ ਸਟੇਟਸ ਦੇ ਵਿੱਚ ਕਾਂਗਰਸ ਦਾ ਜਿਹੜਾ ਕੰਪੀਟੀਸ਼ਨ ਕਰ ਰਹੀਆਂ ਨੇ ਵਿਰੋਧੀ ਪਾਰਟੀਆਂ, ਅਸੀਂ ਉਹਨਾਂ ਦੇ ਨਾਲ ਇੱਕ ਪਲੇਟਫਾਰਮ 'ਤੇ ਨਹੀਂ ਆਵਾਂਗੇ। ਸੋ ਦਿਲਚਸਪ ਰਹੇਗਾ ਕਿ ਜਿਹੜੀਆਂ 5 ਪਾਰਟੀਆਂ ਨੇ, ਨਿਤੀਸ਼ ਕੁਮਾਰ ਜਿਵੇਂ ਦੇਸ਼ ਘੁੰਮ ਰਹੇ ਨੇ, ਉਹ ਹਰ ਪਾਰਟੀ ਨੂੰ ਅਪਰੋਚ ਕਰ ਰਹੇ ਆ, ਉਹ ਦੇਖਣ ਵਾਲੀ ਗੱਲ ਹੋਏਗੀ। ਹਾਲਾਂਕਿ ਸ਼ਿਵ ਸੈਨਾ ਜਿਹੜਾ ਮਹਾਰਾਸ਼ਟਰ ਦੇ ਵਿੱਚ ਸਾਥੀ ਹੈ, ਉਹ ਕਿਵੇਂ ਕਾਂਗਰਸ ਦਾ ਜਿਹੜਾ ਪੂਰੇ ਦੇਸ਼ ਵਿੱਚ ਉਸ ਪਲੇਟਫਾਰਮ ਤੇ ਆਉਣਗੇ, ਉਹ ਵੀ ਦੇਖਣ ਵਾਲੀ ਗੱਲ ਹੋਏਗੀ, ਕਿਉਂਕਿ ਪਿਛਲੇ ਸਮੇਂ ਵਿੱਚ ਉਹਨਾਂ ਨਾਲ ਵੀ ਤਲਖੀ ਰਹੀ ਹੈ। ਵੀਰ ਸਾਵਰਕਰ ਨੂੰ ਲੈ ਕੇ ਜਿਹੜੇ ਬਿਆਨ ਆਉਂਦੇ ਰਾਹੁਲ ਗਾਂਧੀ ਦੇ, ਉਸ ਤੋਂ ਸ਼ਿਵ ਸੈਨਾ ਕਾਫ਼ੀ ਖਫਾ ਦੱਸੀ ਜਾ ਰਹੀ ਸੀ। ਸੋ ਆਉਣ ਵਾਲੇ ਦਿਨਾਂ ਵਿੱਚ ਇਹ ਤਸਵੀਰ ਜਿਹੜੀ ਹੈ ਇੱਕ 2024 ਦੀ ਸ਼ੁਰੂਆਤੀ ਤਸਵੀਰ ਹੈ, ਕਿਉਂਕਿ ਇੰਨੇ ਵੱਡੇ ਜਿਹੜੇ ਨੇਤਾ ਕਾਂਗਰਸ ਦੇ ਪਲੇਟਫਾਰਮ ਤੇ ਬੜੇ ਸਾਲਾਂ ਦੇ ਬਾਅਦ ਨਜ਼ਰ ਆਏ ਹੈ। ਸੋ ਕਰਨਾਟਕਾ ਦੀ ਜਿਹੜੀ ਜਿੱਤ ਹੈ ਉਹ ਕਾਂਗਰਸ ਨੂੰ ਕਾਂਗਰਸ ਦੀ ਵਾਪਸੀ ਜਿਹੜੀ ਹੈ ਕਹਿ ਸਕਦੇ ਹਾਂ ਕਿ ਉਹ ਰਾਜਨੀਤੀ ਵੱਲ ਲੈ ਕੇ ਆਏਗੀ, ਕਿਉਂਕਿ ਇੱਕ ਵੱਡੀ ਸਟੇਟ ਆ ਸਾਊਥ ਦੀ, ਔਰ ਸਾਊਥ ਵਿੱਚ ਇੱਕ ਫੁੱਟਹੋਲਡ ਮਿਲ ਗਿਆ ਕਾਂਗਰਸ ਨੂੰ, ਔਰ ਜਿਹੜੀ ਕਰਨਾਟਕਾ ਹੈ, ਕਰਨਾਟਕਾ ਦੇ ਜਿਹੜੇ ਬਾਰਡਰਸ ਹੈ ਉਹ ਮਹਾਰਾਸ਼ਟਰ ਨਾਲ ਲੱਗਦੇ ਹੈ, ਸੋ ਉੱਥੇ ਵੀ ਅਸਰ ਇਹਨਾਂ ਦਾ ਪੈ ਸਕਦਾ ਕਰਨਾਟਕਾ ਜਿਹੜੀ ਨਵੀਂ ਸੁਲਤਾਨ ਬਣੀ ਹੈ। ਇਸ ਤੋਂ ਇਲਾਵਾ ਤਾਮਿਲਨਾਡੂ ਤੇ ਹੋਰ ਜਿਹੜੀਆਂ ਸਟੇਟਸ ਹੈ ਉੱਥੇ ਵੀ ਕਰਨਾਟਕਾ ਦੀ ਜਿੱਤ ਜਿਹੜੇ ਮਾਇਨੇ ਹੈ ਉਹ ਦੇਖਣ ਨੂੰ ਮਿਲਣਗੇ। ਸੋ ਇਹ ਤਸਵੀਰ ਜਿਹੜੀ ਹੈ ਇੱਕ ਸ਼ੁਰੂਆਤੀ ਤਸਵੀਰ ਹੈ, ਔਰ ਅਗਲੇ ਇੱਕ ਸਾਲ ਦੇ ਵਿੱਚ ਹੋਰ ਨੇਤਾ ਜਿਹੜੇ ਆ ਉਹ ਵੀ ਕਾਂਗਰਸ ਦੇ ਪਲੇਟਫਾਰਮ ਤੇ ਆ ਸਕਦੇ ਆ, ਔਰ ਜਿਹੜਾ ਥਰਡ ਫਰੰਟ ਬਣਾਉਣ ਦੀ ਗੱਲ ਕੀਤੀ ਜਾ ਰਹੀ ਹੈ ਉਸਨੂੰ ਅੱਜ ਲੱਗਦਾ ਕਿਤੇ ਨਾ ਕਿਤੇ ਥੋੜ੍ਹਾ ਬਹੁਤ ਦੂਰ ਪੈ ਗਿਆ। ਜਗਦੀਪ ਜੀ, ਕੀ ਲੱਗਦਾ ਕਿ ਮਿਸ਼ਨ 2024 ਦੇ ਲਈ, ਵੈਸੇ ਤਾਂ ਸਾਰੀਆਂ ਪਾਰਟੀਆਂ ਤਿਆਰ ਨੇ, ਪਰ 2024 ਦੇ ਲਈ ਬੀਜੇਪੀ ਵਰਸਿਸ ਅਦਰ ਪਾਰਟੀਆਂ ਦੇਖਣ ਨੂੰ ਮਿਲਣਗੀਆਂ ਅਗਲੇ ਸਾਲ? ਮਨਪ੍ਰੀਤ, ਜਿਹੜੀ ਇੱਕ ਬਾਰ ਬਾਰ ਕਿਹਾ ਜਾਂਦਾ ਹੈ ਕਿ ਜਿਹੜੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਜਿਹੜੀ 33% ਵੋਟ ਮਿਲੀ ਸੀ, ਸੋ 33% ਅਗਰ ਵੋਟ ਦਾ ਸਰਕਾਰ ਬਣੀ ਹੈ, ਮਤਲਬ ਬਾਕੀ ਜਿਹੜਾ ਵੋਟ ਹੈ ਜਿਹੜਾ ਤੁਸੀਂ ਲਾ ਲਓ ਕਿ 60% ਜਿਹੜਾ ਵੋਟ ਹੈ ਉਹ ਜਿਹੜਾ ਹੈ ਵਿਰੋਧੀ ਪਾਰਟੀਆਂ ਨੂੰ ਮਿਲਿਆ ਸੀ। ਸੋ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜਾ ਬਾਕੀ ਦਾ ਵੋਟ ਬੈਂਕ ਜਿਹੜਾ ਹੈ ਉਹਨੂੰ ਇਕੱਠਾ ਕੀਤਾ ਜਾਵੇ। ਇਹੋ ਜਿਹੀ ਆਵਾਜ਼ ਆ ਰਹੀ ਹੈ ਕਿ ਬੀਜੇਪੀ ਵਰਸਿਸ ਵਨ ਕੈਂਡੀਡੇਟ, ਹਾਲਾਂਕਿ ਇਹਦੇ ਚਾਂਸਿਸ ਬਹੁਤ ਘੱਟ ਹੋਣਗੇ, ਕਿਉਂਕਿ ਜਿਹੜੀਆਂ ਬਹੁਤ ਸਾਰੀਆਂ ਜਿਹੜੀਆਂ ਰੀਜਨਲ ਪਾਰਟੀਜ਼ ਹੈ ਉਹਨਾਂ ਨੂੰ ਕਾਂਗਰਸ ਤੋਂ ਜਿਹੜਾ ਇੱਕ ਅਵਰਜਨ ਰਹਿੰਦਾ ਹੈ, ਕਾਂਗਰਸ ਤੋਂ ਉਹ ਬਰਾਬਰ ਦੂਰੀ ਬਣਾ ਕੇ ਰੱਖਦੇ ਆ। ਸੋ ਦੇਖਣ ਵਾਲੀ ਗੱਲ ਹੋਏਗੀ ਕਿ ਕੀ ਬੀਜੇਪੀ ਦੇ ਇੱਕ ਕੈਂਡੀਡੇਟ ਦੇ ਬਦਲੇ ਇਹੋ ਜਿਹੀ ਕੋਈ ਚਾਂਸ ਬਣ ਸਕਦੇ ਆ। ਲੱਗਦਾ ਨਹੀਂ ਪਿਆ ਕਿ ਇਹੋ ਜਿਹੇ ਹਾਲਾਤ ਬਣਨਗੇ, ਲੇਕਿਨ ਇਸ ਤੋਂ ਪਹਿਲਾਂ ਜਦੋਂ ਇੰਦਰਾ ਗਾਂਧੀ ਸੀਗੀ, ਇੰਦਰਾ ਗਾਂਧੀ ਨੂੰ ਜਦੋਂ ਪਾਵਰ ਤੋਂ ਬਾਹਰ ਕੀਤਾ ਗਿਆ ਸੀ ਪ੍ਰਧਾਨਮੰਤਰੀ ਤੋਂ ਬਾਅਦ, ਉਸ ਵੇਲੇ ਇਹ ਸੂਰਤ ਹਾਲ ਬਣੀ ਸੀ ਕਿ ਇੱਕ ਕੈਂਡੀਡੇਟ ਜਿਹੜਾ ਹੈ ਵਿਰੋਧੀ ਪਾਰਟੀ ਦਾ ਉਹ ਕਾਂਗਰਸ ਦੇ ਕੈਂਡੀਡੇਟ ਦੇ ਖਿਲਾਫ ਖੜਾ ਹੋਇਆ ਸੀ। ਸੋ ਹੁਣ ਅਗਰ ਬੀਜੇਪੀ ਦੇ ਔਰ ਬੀਜੇਪੀ ਔਰ NDA ਦੇ ਮੁਕਾਬਲੇ ਅਗਰ ਸਾਰੀਆਂ ਪਾਰਟੀਆਂ ਇੱਕ ਪਲੇਟਫਾਰਮ ਤੇ ਇਲੈਕਸ਼ਨ ਲੜਦੀਆਂ ਨੇ ਤੇ ਫਿਰ ਜਿਹੜਾ ਮੁਕਾਬਲਾ ਕਾਫ਼ੀ ਸਖ਼ਤ ਹੋ ਸਕਦਾ, ਕਿਉਂਕਿ ਅੱਜ ਦੀ ਡੇਟ 'ਚ ਦੇਖਿਆ ਜਾਵੇ ਤੇ ਨਰਿੰਦਰ ਮੋਦੀ ਦਾ ਜੋ ਕਰਿਜ਼ਮਾ ਹੈ ਉਹ, ਹਾਲਾਂਕਿ ਸਟੇਟ ਵਿੱਚ ਕਰਨਾਟਕ ਚਾਹੇ ਉਹਨਾਂ ਦੀ ਹਾਰ ਹੋਈ ਹੈ, ਲੇਕਿਨ ਜਦੋਂ ਲੋਕ ਸਭਾ ਦੀ ਇਲੈਕਸ਼ਨ ਹੋਏਗੀ
ਕਿ ਉਸ ਵੇਲੇ ਆਮ ਵੋਟਰ ਜਾਂ ਆਮ ਪਾਰਟੀਆਂ ਇਹ ਕਹਿੰਦੀਆਂ ਨੇ ਕਿ ਉਹਨਾਂ ਦੇ ਅਗੇਂਸਟ ਕੌਣ ਖੜਾ ਹੋਏਗਾ। ਇੱਕ ਬੜਾ ਵੱਡਾ ਸਵਾਲ ਹੁੰਦਾ ਹੈ ਕਿ ਅਗਰ ਨਰਿੰਦਰ ਮੋਦੀ ਨਹੀਂ ਤੇ ਕੌਣ। ਸੋ ਵਿਪਕਸ਼ ਦੀ ਕੋਸ਼ਿਸ਼ ਹੈ ਕਿ ਕਿਸੇ ਤਰ੍ਹਾਂ ਅਸੀਂ ਇਕਜੁੱਟ ਹੋ ਕੇ ਪਲੇਟਫਾਰਮ ਤੇ ਆਈਏ ਤੇ ਜਿਹੜਾ 60% ਵੋਟ ਬੈਂਕ ਜਿਹੜਾ ਸਰਕਾਰ ਦੇ ਖਿਲਾਫ ਉੱਠਿਆ ਸੀ ਉਹਨੂੰ ਕਿਤੇ ਨਾ ਕਿਤੇ ਅਸੀਂ ਕੈਸ਼ ਕਰੀਏ ਔਰ ਉਸ ਲਈ ਇੱਕ ਕੈਂਡੀਡੇਟ ਦੇਣ ਦੀ ਗੱਲ ਕੀਤੀ ਜਾ ਰਹੀ ਹੈ ਜੇ ਕਿ ਇੱਕ ਤਰ੍ਹਾਂ ਮੰਨਿਆ ਜਾਵੇ ਨਾਮੁਮਕਿਨ ਹੈ ਕਿਉਂਕਿ ਆਮ ਆਦਮੀ ਪਾਰਟੀ ਪੰਜਾਬ 'ਚ ਮੈਨੂੰ ਨਹੀਂ ਲੱਗਦਾ ਕਿ ਕਾਂਗਰਸ ਤੇ ਉਹਨਾਂ ਦਾ ਅਲਾਇੰਸ ਹੋ ਸਕਦਾ ਹੈ ਔਰ ਬਹੁਤ ਸਾਰੀਆਂ ਸਟੇਟਸ ਜਿਹੜੀਆਂ ਨੇ ਉਹਨਾਂ ਵਿੱਚ ਜਿਹੜੀਆਂ ਕਾਂਗਰਸ ਦੇ ਰਾਈਵਲਸ ਨੇ ਤੇਲੰਗਾਨਾ ਦੀ ਗੱਲ ਕਰੀਏ ਉੱਥੇ ਜਿਹੜੇ ਆ ਉੱਥੇ ਸੰਭਵ ਨਹੀਂ ਹੋਏਗਾ। ਉੜੀਸਾ ਦੀ ਗੱਲ ਕਰੀਏ ਤਾਂ ਨਵੀਨ ਪਟਨਾਇਕ ਦੀ ਪਾਰਟੀ ਵੀ ਬੀਜੂ ਜਨਤਾ ਦਲ ਹੈ ਉਹਦਾ ਕਾਂਗਰਸ ਨਾਲ ਜਿਹੜਾ ਸਮਝੌਤਾ ਹੋਣਾ ਕਾਫੀ ਮੁਸ਼ਕਲ ਹੈ। ਇਸ ਤੋਂ ਇਲਾਵਾ ਜਿਹੜੀ ਜਗਨਮੋਹਨ ਰੈਡੀ ਵਾਈਐਸਆਰ ਕਾਂਗਰਸ ਜਿਹੜੇ ਆ ਉਹਨਾਂ ਦਾ ਜਿਹੜਾ ਹੈ ਕਾਂਗਰਸ ਜਿਹੜੀ ਹੈ ਡਾਇਰੈਕਟ ਟੱਕਰ ਜਾ ਸੋ ਮੈਨੂੰ ਨਹੀਂ ਲੱਗਦਾ। ਇਸ ਤੋਂ ਇਲਾਵਾ ਕੇਰਲਾ ਵਿੱਚ ਵੀ ਸੀਪੀ ਰੀਜਨ ਦੀ ਸਰਕਾਰ ਹੈ ਲੇਕਿਨ ਕਾਂਗਰਸ ਜਿਹੜੀ ਹੈ ਉੱਥੇ ਵਿਰੋਧੀ ਧਿਰ ਦੀ ਜਿਹੜੀ ਹੈ ਉੱਥੇ ਢੇਰ ਬਣੀ ਹੋਈ ਹੈ। ਸੋ ਇਹ ਕਾਫੀ ਘੱਟ ਚਾਂਸਿਸ ਹੋਣਗੇ ਕਿ ਸਾਰੀਆਂ ਪੋਲੀਟੀਕਲ ਪਾਰਟੀ ਇੱਕ ਕੈਂਡੀਡੇਟ ਦੇਣ। ਸੋ ਜਿਹੜੇ ਮੇਨ ਲੀਡਰ ਨੇ ਸ਼ਰਦ ਪਵਾਰ ਦੀ ਗੱਲ ਕਰੀਏ ਤਾਂ ਉਹਨਾਂ ਦੇ ਵੀ ਹਾਲ ਫਿਲਹਾਲ ਬਹੁਤ ਸਾਰੇ ਬਿਆਨ ਜਿਹੜੇ ਹੈ ਉਹ ਬੀਜੇਪੀ ਦੇ ਪ੍ਰਤੀ ਝੁਕਾਵ ਨਜ਼ਰ ਆ ਰਿਹਾ ਸੀ ਉਹ ਜਿਹੇ ਬਿਆਨ ਆ ਰਹੇ ਸੀ ਲੇਕਿਨ ਅੱਜ ਜਿਹੜੀ ਤਸਵੀਰ ਦੇਖਣ ਨੂੰ ਮਿਲ ਰਹੀ ਹੈ ਬੈਂਗਲੌਰ ਤੋਂ ਉਹਦੇ ਬਹੁਤ ਸਾਰੇ ਮਾਇਨੇ ਜਿਹੜੇ ਹੈ ਉਹ ਇੱਕ ਵਿਪਕਸ਼ ਦੀ ਜਿਹੜੀ ਯੂਨਿਟੀ ਹੈ ਜਿਹੜੀ ਵਿਰੋਧੀ ਪਾਰਟੀਆਂ ਦੀ ਯੂਨਿਟੀ ਹੈ ਉੱਧਰ ਇੱਕ ਧਿਆਨ ਜਿਹੜਾ ਜ਼ਰੂਰ ਜਾਏਗਾ ਔਰ ਅਗਲੇ ਇੱਕ ਸਾਲ 'ਚ ਨਿਤੀਸ਼ ਕੁਮਾਰ ਕਿੰਨੀ ਮਿਹਨਤ ਕਰ ਪਾਉਣਗੇ ਔਰ ਸ਼ਰਦ ਪਵਾਰ ਜਿਹੜੇ ਹੈ ਵਿਰੋਧੀ ਪਾਰਟੀਆਂ ਨੂੰ ਕਿੰਨਾ ਇੱਕ ਪਲੇਟਫਾਰਮ 'ਤੇ ਲਿਆ ਪਾਉਣਗੇ ਉਹ ਦੇਖਣ ਵਾਲੀ ਗੱਲ ਹੋਏਗੀ ਮਨ ਦੀ। ਜਗਦੀਪ ਜੀ ਜਿਵੇਂ ਕਿ ਇੱਕ ਸਾਲ ਪਿਆ ਆਮ ਚੋਣਾਂ ਨੂੰ ਅਗਲੇ ਸਾਲ ਦੇ ਲਈ ਯਾਨੀ ਕਿ ਕਹਿ ਸਕਦੇ ਹਾਂ ਜਿਵੇਂ ਪਾਰਟੀਆਂ ਕਹਿੰਦੇ ਨੇ 2024 ਦੇ ਮਿਸ਼ਨ ਦੇ ਲਈ ਪੂਰਾ ਇੱਕ ਸਾਲ ਬਚਿਆ। ਇੱਕ ਸਾਲ ਦਾ ਸਮਾਂ ਬਹੁਤ ਵੀ ਹੁੰਦਾ ਪਰ ਦੇਖਿਆ ਜਾਵੇ ਕਾਂਗਰਸ ਦੇ ਲਈ ਇਹ ਸਫ਼ਰ ਆਸਾਨ ਨਹੀਂ ਹੋਵੇਗਾ। ਤਸਵੀਰ ਬਦਲ ਸਕਦੀ ਹੈ? ਜੀ ਬਿਲਕੁਲ, ਜਿਹੜੀ ਤਸਵੀਰ ਹੈ ਜਿਹੜਾ ਕਾਂਗਰਸ ਨੂੰ ਐਡਵਾਂਟੇਜ ਤੇ ਬਹੁਤ ਮਿਲਿਆ ਕਰਨਾਟਕਾ ਦੇ ਇਲੈਕਸ਼ਨ ਦਾ ਔਰ ਸਾਨੂੰ ਇਹ ਵੀ ਨਹੀਂ ਭੁੱਲਣਾ ਚਾਹੀਦਾ ਕਿ ਚਾਰ ਸਟੇਟ ਜਿਹੜੀਆਂ ਨੇ ਜਿਨ੍ਹਾਂ ਵਿੱਚ ਰਾਜਸਥਾਨ ਔਰ ਛੱਤੀਸਗੜ੍ਹ ਵੀ ਹੈ ਦੋਨਾਂ ਵਿੱਚ ਕਾਂਗਰਸ ਦੀ ਸਰਕਾਰ ਹੈ ਔਰ ਉਹ ਇਸ ਸਾਲ ਦੇ ਅਖੀਰ ਤੱਕ ਉੱਥੇ ਇਲੈਕਸ਼ਨ ਹੋਣੀਆਂ ਨੇ। ਸੋ ਉੱਥੇ ਕਾਂਗਰਸ ਦੀ ਕੀ ਪਰਫਾਰਮੈਂਸ ਰਹੇਗੀ ਉਸ ਤੇ ਸਭ ਦੀ ਨਜ਼ਰ ਰਹੇਗੀ ਔਰ ਅਗਰ ਕਾਂਗਰਸ ਰਾਜਸਥਾਨ ਔਰ ਛੱਤੀਸਗੜ੍ਹ 'ਚ ਰਿਪੀਟ ਕਰਦੀ ਹੈ ਤੇ ਕਾਂਗਰਸ ਦਾ ਜਿਹੜਾ ਵਿਰੋਧੀਆਂ ਵਿੱਚ ਜਿਹੜਾ ਹੈ ਉਹਨਾਂ ਦਾ ਰੁਤਬਾ ਹੋਰ ਵਧੇਗਾ। ਕਿਤੇ ਨਾ ਕਿਤੇ ਜਿਹੜਾ ਥਰਡ ਫਰੰਟ ਹੈ ਉਹਨਾਂ ਨੂੰ ਵੀ ਲੱਗਦਾ ਹੈ ਕਿ ਅਗਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਮੁਕਾਬਲਾ ਕਰਨਾ ਹੈ ਤੇ ਕਾਂਗਰਸ ਨੂੰ ਨਾਲ ਲੈ ਕੇ ਚੱਲਣਾ ਹੀ ਪਏਗਾ ਕਿਉਂਕਿ ਕਾਂਗਰਸ ਇੱਕ ਅਜਿਹੀ ਪਾਰਟੀ ਹੈ ਜਿਹਦੀ ਪ੍ਰੈਜੈਂਸ ਪੂਰੇ ਦੇਸ਼ ਵਿੱਚ ਹੈ ਔਰ ਕਾਂਗਰਸ ਨੂੰ ਅਗਰ ਉੱਥੋਂ ਦੂਰੀ ਰੱਖਦੀ ਹੈ ਤੇ ਥਰਡ ਫਰੰਟ ਲਈ ਕਾਫੀ ਵੱਡੀ ਚੁਣੌਤੀ ਬਣਨ ਵਾਲੀ ਹੈ। ਸੋ ਵਿਰੋਧੀ ਧਿਰਾਂ ਦਾ ਜਿਹੜਾ ਇੱਕੋ ਹੀ ਉਹਨਾਂ ਦੀ ਕੋਸ਼ਿਸ਼ ਹੈ ਕਿ ਕਾਂਗਰਸ ਨੂੰ ਨਾਲ ਲੈ ਕੇ ਚਲਿਆ ਜਾਵੇ ਔਰ ਆਉਣ ਵਾਲੇ ਦਿਨਾਂ 'ਚ ਰਾਹੁਲ ਗਾਂਧੀ ਦੀ ਜਿਹੜੀ ਦੂਸਰੀ ਜਿਹੜੀ ਭਾਰਤ ਜੋੜੋ ਯਾਤਰਾ ਜਿਹੜੀ ਕਿ ਨੌਰਥ ਈਸਟ ਤੋਂ ਹੋ ਕੇ ਸਿੰਧੀ ਹਾਟਲੈਂਡ 'ਚੋਂ ਨਿਕਲ ਕੇ ਜਾਣੀ ਹੈ ਉਸ ਵੱਲ ਵੀ ਜਿਹੜੀ ਹੈ ਵਿਰੋਧੀਆਂ ਦੀ ਨਜ਼ਰ ਰਹੇਗੀ ਔਰ ਅਗਰ ਜੋ ਰਿਸਪੌਂਸ ਕਿਉਂਕਿ ਕਰਨਾਟਕਾ 'ਚ ਜਿੱਥੇ ਜਿੱਥੇ ਵੀ ਰਾਹੁਲ ਗਾਂਧੀ ਦੀ ਯਾਤਰਾ ਗਈ ਸੀ ਉੱਥੇ ਕਰਨਾਟਕਾ ਵਿੱਚ ਕਾਂਗਰਸ ਨੂੰ ਕਾਫੀ ਫਾਇਦਾ ਮਿਲਿਆ ਸੀ। ਸੋ ਜਿਹੜੀ ਇਸ ਵਾਰ ਦੀ ਯਾਤਰਾ ਹੈ ਜਿਹੜੀ ਬਿਹਾਰ ਮੱਧ ਪ੍ਰਦੇਸ਼ ਜਾਂ ਯੂਪੀ 'ਚ ਹੋ ਕੇ ਗੁਜ਼ਰੇਗੀ ਉਸ ਵੱਲ ਵੀ ਨਜ਼ਰ ਜਿਹੜੀ ਹੈ ਸਾਡੀ ਵਿਰੋਧੀ ਪਾਰਟੀਆਂ ਦੀ ਹੋਏਗੀ। ਅਗਰ ਰਾਹੁਲ ਗਾਂਧੀ ਨੂੰ ਇੱਕ ਚੰਗਾ ਰਿਸਪੌਂਸ ਮਿਲੇਗਾ ਇਸ ਯਾਤਰਾ ਦਾ ਸੋ ਉਹਦੇ ਨਾਲ ਕਾਂਗਰਸ ਦਾ ਵੀ ਗ੍ਰਾਫ ਵਧੇਗਾ ਔਰ ਯਕੀਨਨ ਕਾਂਗਰਸ ਨੂੰ ਇਸ ਨਾਲ ਮਾਨਸਿਕ ਫਾਇਦਾ ਮਿਲੇਗਾ। ਜੀ ਸ਼ੁਕਰੀਆ ਜਗਦੀਪ ਜੀ। ਇਹ ਸਨ ਸਾਡੇ ਨਾਲ ਡੇਲੀ ਪੋਸਟ ਦੇ ਐਡੀਟਰ ਇਨ ਚੀਫ ਜਿਨ੍ਹਾਂ ਨੇ ਗੱਲਬਾਤ ਕੀਤੀ ਔਰ ਦੱਸਿਆ ਕਿਸ ਤਰੀਕੇ ਦੇ ਨਾਲ ਮੰਚ ਦੇ ਉੱਤੇ ਜਿਵੇਂ ਅੱਜ ਹੋਰ ਵੀ ਪਾਰਟੀਆਂ ਦੇ ਲੀਡਰ ਪਹੁੰਚੇ ਹੋਏ ਨੇ ਇੱਕਜੁੱਟਤਾ ਦਾ ਮੈਸੇਜ ਜਿਹੜਾ ਦਿੱਤਾ ਗਿਆ। ਹੁਣ ਅੱਗੇ 2024 ਦੇ ਮਿਸ਼ਨ ਦੇ ਲਈ ਕੀ ਕੁਝ ਹੋਵੇਗਾ? ਸੋ ਇੱਕ ਸਾਲ ਦਾ ਸਮਾਂ ਕਾਂਗਰਸ ਦੇ ਕੋਲ, ਕੀ ਕੁਝ ਰਹਿਣਗੀਆਂ ਚੁਣੌਤੀਆਂ ਕਰਨਾਟਕ ਦੇ ਵਿੱਚ, ਅੱਗੇ ਕਿਸ ਤਰੀਕੇ ਦੇ ਨਾਲ ਗ੍ਰਾਫ ਵਧੇਗਾ ਕਾਂਗਰਸ ਦਾ, ਉਹ ਦੇਖਣਾ ਹੋਵੇਗਾ। Daily Post, Punjab, Haryana, Himachal. Journalism of Hope.